हरियाणा के किसान नेता गुरनाम सिंह चढ़ूनी आज हजारों समर्थकों और सैकड़ों वाहनों के काफिले के साथ गुरदासपुर के ऐतिहासिक शहर डेरा बाबा नानक से कुंडली सीमा के लिए रवाना हुए। इस मौके पर गुरदासपुर जिले के युवा और किसान अपने वाहन लेकर गुरनाम सिंह चढ़ूनी के साथ समर्थन में दिल्ली के लिए रवाना हुए। गुरनाम सिंह चढ़ूनी ने कहा कि पंजाब की जनता को 2022 के चुनावों में राजनीतिक बदलने के लिए उदाहरण सेट करना चाहिए। उन्होंने और क्या कुछ कहा, आप भी सुने। रणधीर सिंह घुमण जी जनरल सकत्तर है माझा किसान मजदूर संघर्ष कमेटी गुरदासपुर। अज जो संघर्ष किया जा रहा जो हजारों की गिनती में जो काफले खड़ रहे इतों अज पहला तो यह बिल्कुल हिंदुस्तान के बार्डर के उपर आप खड़े हाँ जिते डेरा बाबा नानक तो एक किलोमीटर पाकिस्तान की हद शुरू हो जाती है। उतों एक 25,000 बंदे का जत्था घट्टो घट क्योंकि 5,000 गड्डी जी अजकार इतों गुरदासपुर जिले में जाऊगी जो जे 5 बंदे हो 25,000 बंदा जिहड़ा कल गुरदासपुर जिले चो अज दिल्ली वालों रवाना होगा। जिहड़ी मोदी सरकार कहती है भी इतने किसान नहीं इतने माओवादी बैठे आ इतने कामरेड बैठे आ उन्होंने देखो अज झाती मारो 25,000 माओवादी जी एक एक जिले च हो गया तो फिर माओवादी संभव हो किदा असल में सारा ला रहे जोर भी मतलब इस अंदोलन बदनाम किया जाए। असल में जी कहानी है वो किसानों की लड़ाई है तो किसानों के नाल ही जानी है। असी इतने अडानी ग्रुप का जिहड़ा सीना रेल वाला विखे एक सैलो प्लांट लग रहा सीगा पिछले 7 महीने तो बंद किया होया किसी जरूरत नहीं कि भी उत्थे आन के एक किट भी ला जाए। इस तरह जो सरकारां दे जोर नाल जिहड़ा है कोई काम नहीं करता जाऊगा। ये जिहड़ा अंदोलन है सिखर ते पहुँच चुके हुण सरकार अंदरों डरी आ बाहरों अपना भांडा कायम रखना चाहती आ पर जो गुब्बारा ज़्यादा भरता आ उस वेले फुट जाता। इस तरह ही BJP की बहुत वड्डी हवा भर गई थी कि गुब्बारे हुण BJP मुक्त वाल मुक्त भारत वाल जा रही है। देखो असी अनिल जोशी जरा कढ़िया अभी समझते भी अनिल जोशी ने बहादुरी दिखाई आ कोई गल नहीं कि मंत्री आते रहेंगे MLA बनते रहेंगे आ BJP ने अपनी सोड़ी सोच का जोड़ा प्रगटावा किया। अनिल जोशी ने कहा कि सब कि पंजाब के किसानों की गल सुनो जितने पंजाब के मुक्त भारत हो BJP मुक्त हो जूगा। अश्विनी शर्मा ने बहुत वही गलती की है ये गल करके क्योंकि जोड़ा अपने अश्विनी अपने जोशी साहब ने यह गल कही थी कि किसानों की गल सुनी जाए उन्हें कोई माड़ी गल नहीं की। इस करके अश्विनी शर्मा ने इन गल सुन तैयार नहीं जो BJP के बोलता है भी जोड़ा है किसानों की गल सुनो। ये हूँ मैं दसिया तुम्हें पहले ही कि BJP का जोड़ा गुब्बारा है पूरा फुल चुका है पूरा जिन्ना भरना ही भर चुका है हूँ किसी वेले भी वो फाट के तो जोड़ा है BJP मुक्त भारत होगा। गुरप्रीत सिंह छीना प्रधान माझा किसान मजदूर संघर्ष कमेटी। ਇਹ ਕਾਫਲਾ ਜੋ ਚੜੂਨੀ ਸਾਹਿਬ ਦੀ ਅਗਵਾਈ 'ਚ ਚੱਲ ਰਿਹਾ ਤੁਸੀਂ ਵੇਖ ਹੀ ਸਕਦੇ ਜੀ ਜਿਹੜਾ ਸਾਡੇ ਮਾਝੇ ਨੂੰ ਜਾਂ ਸਾਡੇ ਗੁਰਦਾਸਪੁਰ ਨੂੰ ਆਉਂਦੇ ਉਤਸ਼ਾਹ ਨਹੀਂ ਪਰ ਹਜ਼ਾਰਾਂ ਦੀ ਗੱਡੀਆਂ ਕਾਫਲੇ ਦੇ ਵਿੱਚ ਸ਼ਾਮਿਲ ਹੋਣਗੀਆਂ ਅਤੇ ਜਿਹੜੇ ਸੁੱਤੇ ਵੀ ਪਏ ਕੁਛ ਪਰਸੈਂਟ ਲੋਕ ਆ ਉਹ ਵੀ ਜਗ ਜਾਣਗੇ ਅਤੇ ਜਿਹੜਾ ਸਾਡਾ ਸੰਘਰਸ਼ ਦਿੱਲੀ ਚੱਲ ਰਿਹਾ ਉਹ ਉੱਪਰਲੇ ਸਿਖਰਾਂ 'ਤੇ ਜਾਊਗਾ। 1-2 ਮਹੀਨੇ ਦੇ ਵਿੱਚ ਸਾਨੂੰ ਆਸ ਆ ਵੀ ਇਹ ਮੋਦੀ ਸਰਕਾਰ ਇਹ ਜਿਹੜੇ ਕਾਨੂੰਨ ਕਾਲੇ ਆ ਇਹ ਵਾਪਸ ਲਊਗੀ। ਲੋਕ ਜਾਗ ਚੁੱਕੇ ਆ ਮਹਿੰਗਾਈ ਦੇ ਖਿਲਾਫ ਇਹਦੀਆਂ ਨੀਤੀਆਂ ਖਿਲਾਫ ਪ੍ਰਾਈਵੇਟਾਈਜ਼ੇਸ਼ਨ ਦੇ ਖਿਲਾਫ ਤੇ ਅਸੀਂ ਹੁਣ ਸੰਘਰਸ਼ ਨੂੰ ਸਿਖਰਲੇ ਜੋ ਪਹਿਲੇ ਦਿਨ ਉਤਸ਼ਾਹ ਸੀ ਉਹ ਭਰਨ ਲਈ ਅੱਜ ਹਜ਼ਾਰਾਂ ਗੱਡੀਆਂ ਦਾ ਕਾਫਲਾ ਜਿਹੜਾ ਡੇਰਾ ਬਾਬਾ ਨਾਨਕ ਤੋਂ ਵਾਇਆ ਗੁਰਦਾਸਪੁਰ ਮਕੇਰੀਆਂ ਜਲੰਧਰ ਹੋ ਕੇ ਕੱਲ ਨੂੰ ਸ਼ਾਮ ਨੂੰ ਸਿੰਘੂ ਬਾਰਡਰ ਪਹੁੰਚੂਗਾ ਜੀ। ਜਿਹੜੀ ਨਵੀਂ ਕੇਂਦਰ ਦੀ ਕੈਬਨਿਟ ਆ ਉਹਨੇ ਤੇ ਫਿਰ ਕਲੀਅਰ ਕਰਤਾ ਕਿ ਇਹ ਕਾਨੂੰਨ ਰੱਦ ਨਹੀਂ ਹੋਣੇ। ਵੇਖੋ ਅਸੀਂ ਇੱਕ ਸਟੈਪ ਜਿਹੜਾ APMC ਐਕਟ ਸੀ ਉਹ ਸਰਕਾਰ ਜਿਹੜੀ ਸੀ ਉਹ ਬੰਦ ਉਹਨੇ ਕਹਿਤਾ ਸੀ ਮੰਡੀਆਂ ਬੰਦ ਕਰ ਦੇਣੀਆਂ ਪਰ ਉਹਨੇ ਯੂ ਟਰਨ ਲੈ ਕੇ ਪਰਸੋਂ ਕੈਬਨਿਟ ਨੇ ਫੈਸਲਾ ਕੀਤਾ 1,000 ਕਰੋੜ ਦਾ ਜਿਹੜਾ ਫੰਡ ਉਹ ਕੀਤਾ ਮੰਡੀਆਂ ਨੂੰ ਮਜ਼ਬੂਤ ਕਰਨ ਵਾਸਤੇ। ਇਹ ਸਟੈਪ ਬਾਈ ਸਟੈਪ ਇਹ ਸਾਰੇ ਵਾਪਸ ਹੋਣੇ ਆ ਪਰ ਉਹਦੀ ਜਿਹੜੀ ਫੋਕੀ ਆਕੜ ਆ ਜਿਹੜੀ ਵੀ ਅਸੀਂ ਇਹ ਝੁੱਕ ਨਹੀਂ ਸਕਦੇ ਸਾਡੇ ਕੋਲ ਜੋ ਮਰਜ਼ੀ ਕਰਾ ਲਓ ਅਸੀਂ 90-95% ਲੜਾਈ ਜਿੱਤ ਚੁੱਕੇ ਹਾਂ 5% ਰਹਿ ਗਈ ਆ ਹੁਣ ਲੋਕਾਂ ਦਾ ਜੋ ਉਤਸ਼ਾਹ ਬਣਿਆ ਵਾ ਇਹ 5% ਵੀ 1-2 ਮਹੀਨੇ ਦੇ ਵਿੱਚ ਕਵਰ ਹੋ ਜੂਗਾ। ਪਿਛਲੇ 26 ਨਵੰਬਰ ਤੋਂ ਅੰਦੋਲਨ ਚੱਲ ਰਿਹਾ ਹੈ ਦਿੱਲੀ ਦੇ ਵਿੱਚ ਅਤੇ ਸਰਕਾਰ ਨੇ ਅਜੇ ਤੱਕ ਸੁਣੀ ਨਹੀਂ ਹੈ ਅਤੇ ਉਸ ਅੰਦੋਲਨ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਜਗ੍ਹਾ ਜਗ੍ਹਾ ਤੋਂ ਕਾਫਲੇ ਲੈ ਕੇ ਇੱਕ ਪ੍ਰਦਰਸ਼ਨ ਵੀ ਹੋ ਜਾਂਦਾ ਹੈ ਅਤੇ ਇੱਕ ਸਰਕਾਰ ਨੂੰ ਇਹ ਮੈਸੇਜ ਵੀ ਜਾਂਦਾ ਹੈ ਕਿ ਕਿਸਾਨ ਜਿਹੜੇ ਨੇ ਉਹਨਾਂ 'ਚ ਜੋਸ਼ ਘੱਟ ਨਹੀਂ ਹੋਇਆ। ਹੁਣ ਤੁਸੀਂ ਦੇਖੋ
ਕਿ ਆਪਾਂ ਪਾਕਿਸਤਾਨ ਦੇ ਬਾਰਡਰ ਤੇ ਹੈ ਡੇਰਾ ਬਾਬਾ ਨਾਨਕ ਇੱਥੋਂ ਲੈ ਕੇ ਤੇ ਦਿੱਲੀ ਤੱਕ ਹਜ਼ਾਰਾਂ ਗੱਡੀਆਂ ਦਾ ਕਾਫਲਾ ਜਿਹੜਾ ਹੈ ਉਹ ਜਾਣਾ ਹੈ ਤੇ ਲੋਕਾਂ ਦੇ ਅੰਦਰ ਜੋਸ਼ ਹੈ ਤੇ ਇੱਕ ਜਜ਼ਬਾ ਹੈ ਆਪਣੇ ਹੱਕਾਂ ਲਈ ਲੜਨ ਦਾ ਤੇ ਆਪਣਾ ਜਿਹੜਾ ਹੈ ਆਪਣੇ ਦੇਸ਼ ਨੂੰ ਬਚਾਉਣ ਦਾ ਮੈਂ ਤਾਂ ਇਹ ਕਹਿੰਦਾ ਕਿ ਧਰਮ ਯੁੱਧ ਹੈ ਕਿਉਂਕਿ ਇਹ ਜਿਹੜੇ ਕਾਨੂੰਨ ਬਣਾਏ ਨੇ ਇਹਨਾਂ ਦੇ ਨਾਲ ਐਗਰੋ ਬਿਜ਼ਨਸ ਕਾਰਪੋਰੇਟ ਕੋਲ ਜਾ ਰਿਹਾ ਤੇ ਉਹ ਸਸਤਾ ਖਰੀਦਣਗੇ ਤੇ ਮਹਿੰਗਾ ਵੇਚਣਗੇ ਤੇ ਦੇਸ਼ ਦੇ ਗਰੀਬ ਲੋਕ ਜਿਹੜੇ ਨੇ ਉਹ ਲੈ ਕੇ ਉਹਨਾਂ ਤੋਂ ਲੈ ਕੇ ਨਹੀਂ ਖਾ ਸਕਦੇ ਉਹ ਤੇ 25 ਰੁਪਏ ਦਾ ਸੇਬ ਖਰੀਦ ਰਹੇ ਨੇ 250 ਦਾ ਵੇਚ ਰਹੇ ਨੇ ਤੇ ਇਹ ਹਾਲਤ ਹੋਏਗੀ ਤੇ ਇਸ ਧਰਮ ਯੁੱਧ ਦੇ ਵਿੱਚ ਜਿਹੜਾ ਉਹ ਦੇਸ਼ ਦੀ ਸਾਰੀ ਜਨਤਾ ਸਹਿਯੋਗ ਕਰ ਰਹੀ ਹੈ ਤੇ ਪੰਜਾਬ ਦੇ ਭਰਾ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਤੇ ਅੱਜ ਉਸੇ ਕੜੀ ਦੇ ਵਿੱਚ ਬਟਾਲੇ ਤੋਂ ਜਿਹੜਾ ਹੈ ਡੇਰਾ ਬਾਬਾ ਨਾਨਕ ਤੋਂ ਲੈ ਕੇ ਦਿੱਲੀ ਕੁੰਡਲੀ ਬਾਰਡਰ ਤੱਕ ਇਹ ਯਾਤਰਾ ਜਾਏ। ਨਵੀਂ ਕੇਂਦਰ ਦੀ ਸਰਕਾਰ ਨੇ ਆਪਣੀ ਕੈਬਨਿਟ ਬਣਾ ਲਈ ਹੈ, ਉਹਦੇ 'ਚ ਵੀ ਕਲੀਅਰ ਤੌਰ 'ਤੇ ਉਹਨਾਂ ਨੇ ਕਹਿ ਦਿੱਤਾ ਵੀ ਕਾਨੂੰਨ ਰੱਦ ਨਹੀਂ ਹੋਣੇ। ਦੇਖੋ ਇੱਥੇ ਜਿਹੜਾ ਹੈ ਉਹ ਮੈਂ ਤਾਂ ਕਈ ਵਾਰੀ ਇਹ ਕਹਿੰਦਾ ਕਿ ਬੀਜੇਪੀ ਦਾ ਨਾਂ ਹੈ ਪਰ ਜਿਹੜਾ ਰਾਜ ਹੈ ਉਹ ਕਾਰਪੋਰੇਟ ਦਾ ਹੈ ਅਤੇ ਇਹ ਕਾਰਪੋਰੇਟ ਨੂੰ ਨਾਰਾਜ਼ ਨਹੀਂ ਕਰ ਸਕਦੇ ਕਿਉਂਕਿ ਸਾਡੇ ਤੋੜਿਆਂ 'ਤੇ ਪਤਾ ਨਹੀਂ ਸਰਕਾਰ ਟੁੱਟੇਗੀ ਕਿ ਨਹੀਂ ਟੁੱਟੇਗੀ ਪਰ ਕਾਰਪੋਰੇਟ ਜਿੱਦਣ ਕਹੇ ਉੱਦਣ ਤੋੜ ਸਕਦੇ ਨੇ ਇਸ ਸਰਕਾਰ ਨੂੰ। ਇਸ ਕਰਕੇ ਇਹਨਾਂ ਨੂੰ ਜਨਤਾ ਨਾਲੋਂ ਕਾਰਪੋਰੇਟ ਨਾਲ ਜ਼ਿਆਦਾ ਲਗਾਵ ਹੈ ਅਤੇ ਕਾਨੂੰਨ ਜਿਹੜੇ ਨੇ ਉਹ ਖੇਤੀ ਕਾਨੂੰਨ ਨਹੀਂ ਹੈ, ਖੇਤੀ ਬਿਜ਼ਨਸ ਕਾਨੂੰਨ ਹੈ ਅਤੇ ਸਰੇਆਮ ਜਿਹੜਾ ਉਹਨਾਂ 'ਚ ਨਜ਼ਰ ਆ ਰਿਹਾ ਵੀ ਦੇਸ਼ ਦਾ ਜਿਹੜਾ ਕਈ ਲੱਖ ਕਰੋੜ ਦਾ ਕਾਰੋਬਾਰ ਹੈ ਉਹ ਕਾਰਪੋਰੇਟ ਦੇ ਹਵਾਲੇ ਇਹਨਾਂ ਨੇ ਕਰਨਾ ਅਤੇ ਉਹਨਾਂ ਦੀ ਚਾਪਲੂਸੀ ਦੇ ਵਿੱਚ ਕਹਿ ਲਿਓ ਜਾਂ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਕਾਰਪੋਰੇਟ ਦੇ ਨਿਰਦੇਸ਼ਾਂ ਅਨੁਸਾਰ ਇਹ ਇਹੋ ਜਿਹੀ ਗੱਲਾਂ ਕਰਦੇ ਨੇ। ਸਰ ਅਨਿਲ ਜੋਸ਼ੀ ਜਿਹੜੇ ਸਾਬਕਾ ਮੰਤਰੀ ਨੇ ਭਾਜਪਾ ਦੇ ਉਹ ਕਿਸਾਨਾਂ ਦੇ ਹੱਕ 'ਚ ਬੋਲੇ, ਉਹਨਾਂ ਨੂੰ ਪਾਰਟੀ 'ਚੋਂ ਕੱਲ੍ਹ 6 ਸਾਲ ਲਈ ਬਾਹਰ ਕੱਢ ਦਿੱਤਾ। ਉਹ ਕਹਿੰਦੇ ਜੀ ਮੈਨੂੰ ਕਿਸਾਨਾਂ ਦੇ ਹੱਕ 'ਚ ਬੋਲਣ ਦਾ ਇਨਾਮ ਮਿਲਿਆ, ਮੈਨੂੰ ਇਸ ਚੀਜ਼ ਦਾ ਕੋਈ ਦੁੱਖ ਨਹੀਂ ਹੈ, ਤੁਸੀਂ ਇਹ ਬਾਹਰ ਕੱਢਣ ਨੂੰ ਕਿਸ ਤਰ੍ਹਾਂ ਦੇਖਦੇ ਹੋ? ਖਾਲੀ ਭਾਜਪਾ ਦੇ ਲੀਡਰ ਦੀ ਇੱਕ ਤਾਂ ਸਵਾਲ ਨਹੀਂ ਹੈ, ਜਿਹੜਾ ਕਲਾਕਾਰ ਹੈ ਗਾਉਣ ਵਾਲਾ ਉਹਨੇ ਜੇ ਗਾਣਾ ਬਣਾਇਆ ਕਿਸਾਨਾਂ 'ਤੇ ਉਹਨੂੰ ਉਹ 'ਤੇ ਮੁਕੱਦਮਾ ਦਰਜ ਕਰਤਾ, ਜੇ ਕਿਸੇ ਪੱਤਰਕਾਰ ਨੇ 2 ਕਦਮ ਅੱਗੇ ਹੋ ਕੇ ਲਿਖਿਆ ਉਹ ਪੱਤਰਕਾਰ 'ਤੇ ਮੁਕੱਦਮਾ ਦਰਜ ਕਰਤਾ, ਜੇ ਕਿਸੇ ਨੌਕਰੀ ਵਾਲਾ ਬੋਲਿਆ ਉਹਨੂੰ ਬਾਹਰ ਕਰਤਾ, ਜੇ ਕੋਈ ਹੋਰ ਬੋਲਿਆ ਉਹ ਕੋਈ ਵਪਾਰੀ ਬੋਲਿਆ ਉਹ 'ਤੇ ਰੇਡ ਕਰਾਤੀ। ਇਹ ਸਾਰੇ ਕੰਮ ਬੀਜੇਪੀ ਦੇ ਜਿਹੜੇ ਇਹ ਹਥਕੰਡੇ ਆ ਸਾਰੇ ਕੰਮ ਕਰ ਰਹੇ ਨੇ, ਪਰ ਵਿਨਾਸ਼ ਕਾਲੇ ਵਿਪਰੀਤ ਬੁੱਧੀ ਜਾਂ ਇਹ ਕਹਿ ਲਿਓ ਕਿ ਖੁਦਾ ਅਤੇ ਖੁਦੀ ਦਾ ਬੈਰ ਚੱਲ ਰਿਹਾ ਹੈ ਅਤੇ ਇਹਦਾ ਰਿਜ਼ਲਟ ਜਿਹੜਾ ਉਹ ਕਦੇ ਚੰਗਾ ਨਹੀਂ ਹੋਇਆ। ਤੁਸੀਂ ਗੱਲ ਕੀਤੀ ਸੀ ਸਿਆਸੀ ਪਾਰਟੀ ਬਣਾਉਣ ਦੀ, 22 ਦੀ ਇਲੈਕਸ਼ਨ ਦੀ ਸ਼ੁਰੂਆਤ ਜਿਹੜੀ ਆ ਉਹ ਪੰਜਾਬ ਤੋਂ ਕਰੋਗੇ ਕਿ ਹਰਿਆਣੇ ਤੋਂ ਕਰੋਗੇ, ਕਿਸ ਤਰੀਕੇ ਦੀ ਪਾਰਟੀ ਹੋਏਗੀ? ਨਹੀਂ ਉਹ ਕੋਈ ਮੇਰਾ ਫੈਸਲਾ ਨਹੀਂ ਹੈ, ਉਹ ਤਾਂ ਮੇਰੀ ਇੱਕ ਰਾਏ ਹੈ ਕਿ ਆਪਾਂ ਜਿਵੇਂ ਅੰਦੋਲਨ ਦਾ ਟਾਈਮ ਹੈ, ਆਪਾਂ ਕਰ ਰਹੇ ਹਾਂ ਮਿਸ਼ਨ ਉੱਤਰ ਪ੍ਰਦੇਸ਼। ਮਿਸ਼ਨ ਉੱਤਰ ਪ੍ਰਦੇਸ਼ ਦਾ ਮਤਲਬ ਇਹ ਵਾ ਬੀਜੇਪੀ ਨੂੰ ਹਰਾਵਾਂਗੇ। ਬੀਜੇਪੀ 2002 ਚੋਣਾਂ ਨੇ ਉੱਥੇ ਪੰਜਾਬ 'ਚ ਵੀ 2022 'ਚ ਮਤਲਬ 8 ਮਹੀਨੇ ਬਾਅਦ ਯੂਪੀ 'ਚ ਵੀ ਹੈ, ਉੱਤਰਾਖੰਡ 'ਚ ਵੀ ਹੈ ਅਤੇ ਪੰਜਾਬ 'ਚ ਵੀ ਹੈ, ਹਰਿਆਣੇ 'ਚ ਲੇਟ ਹੈ। ਅਤੇ ਮਿਸ਼ਨ ਉੱਤਰ ਪ੍ਰਦੇਸ਼ ਚਲਾਇਆ ਕਿ ਵੀ ਇਹਨਾਂ ਚੋਣਾਂ ਦੇ ਵਿੱਚ ਬੀਜੇਪੀ ਨੂੰ ਹਰਾਵਾਂਗੇ। ਚਲੋ ਹਰਾਤੀ, ਫਿਰ ਜਿਹੜਾ ਅਗਲਾ ਬਣੇਗਾ ਕੀ ਉਹ ਤੁਹਾਡੀ ਗੱਲ ਮੰਨੇਗਾ? ਕੀ ਤੁਸੀਂ ਪੱਛਮੀ ਬੰਗਾਲ ਦੇ ਵਿੱਚ ਬੀਜੇਪੀ ਨੂੰ ਹਰਾਇਆ, ਕੀ ਬੀਜੇਪੀ ਨੇ ਗੱਲ ਮੰਨ ਲਈ? ਮਤਲਬ ਇਹ ਤਾਂ ਹੁੰਦਾ ਹੈ ਵੀ ਅਸੀਂ ਉਸ ਤੋਂ ਦੁਖੀ ਹਾਂ, ਉਹਨੂੰ ਰਗੜਾਂਗੇ, ਪੱਕਾ ਰਗੜਾਂਗੇ, ਉਸ ਤੋਂ ਸਾਡਾ ਕੋਈ ਇਨਕਾਰ ਨਹੀਂ ਹੈ। ਯੂਪੀ ਜਾਵਾਂਗੇ, ਹਰਾਵਾਂਗੇ, ਪਰ ਉਹਦੇ ਨਾਲ ਸਾਡੀ ਗੱਲ ਨਹੀਂ ਮੰਨੀ ਜਾਣੀ। ਜੇ ਆਪਾਂ ਉਦਾਹਰਣ ਦੇ ਰਹੇ ਹਾਂ ਹਰਿਆਣੇ ਦੇ, 1992 'ਚ ਮੈਂ ਅੰਦੋਲਨ ਦੇ ਵਿੱਚ ਆਇਆ ਸੀ, 93 ਦੇ ਵਿੱਚ ਜਿਹੜਾ ਹੈ ਭਜਨ ਲਾਲ ਨਾਲ ਟਕਰਾਅ ਹੋਏ, ਗੋਲੀ ਚੱਲੀ, ਕਈ ਬੰਦੇ ਮਰੇ, 3-4 ਜਗ੍ਹਾ 'ਤੇ ਮਰੇ, ਭਜਨ ਲਾਲ ਦੀ ਸਰਕਾਰ ਬਦਲੀ, ਬੰਸੀ ਲਾਲ ਦੀ ਲਿਆਏ, ਬੰਸੀ ਲਾਲ ਨੇ ਵੀ 5 ਬੰਦੇ ਮਾਰੇ, ਫਿਰ ਬੰਸੀ ਲਾਲ ਦੀ ਸਰਕਾਰ ਬਦਲੀ, ਚੁਟਾਲੇ ਦੀ ਲਿਆਏ, 7 ਚੁਟਾਲੇ ਨੇ ਮਾਰੇ, ਅਸੀਂ ਕਿੱਧਰ ਗਏ? ਗੱਲ ਕਿੱਥੇ ਮੰਨੀ ਗਈ? ਖਾਲੀ ਬਿਜਲੀ ਬਿਲਾਂ 'ਤੇ ਸਾਡੇ 32 ਬੰਦੇ ਮਰ ਗਏ, ਗੱਲ ਤਾਂ ਸਾਡੀ ਫਿਰ ਵੀ ਨਹੀਂ ਮੰਨੀ ਗਈ। ਬਈ ਅਸੀਂ ਇਹ ਕਹਿ ਰਹੇ ਹਾਂ ਵੀ ਆਪਣੀ ਸੋਚ ਬਦਲੋ, ਨੀਤੀ ਬਦਲੋ। ਤੁਸੀਂ ਸਰਕਾਰ, ਤੁਹਾਡੀ 65% ਵੋਟ 'ਤੇ ਕਿਸਾਨਾਂ ਮਜ਼ਦੂਰਾਂ ਦੀ ਹੈ, ਸ਼ਹਿਰ ਵਾਲੇ ਕਹਿ ਰਹੇ ਨੇ ਅਸੀਂ ਤੁਹਾਡੇ ਨਾਲੋਂ ਵੀ ਜ਼ਿਆਦਾ ਦੁਖੀ ਹਾਂ, ਸਾਡਾ ਵਪਾਰ ਤਾਂ ਸਾਰਾ ਖਾ ਗਿਆ, ਔਨਲਾਈਨ ਬਿਜ਼ਨਸ ਉਹ ਸਾਡਾ ਸਾਰਾ ਵਪਾਰ ਖਾ ਗਿਆ, ਅਤੇ ਸਾਰੇ ਦੁਖੀ ਹੋ, ਪਰ ਤੁਸੀਂ ਸਾਰੇ ਇੱਕ ਪਾਸੇ ਹੋ ਜਾਣਾ। ਇਸ ਸਾਲ ਦੇ ਵਿੱਚ 97% ਲੋਕਾਂ ਦੀ ਆਮਦਨ ਘਟੀ ਹੈ, 3% ਲੋਕਾਂ ਦੀ ਆਮਦਨ ਵਧੀ ਹੈ, ਅਤੇ ਆਪਾਂ ਫਿਰ 3% ਨੂੰ ਰਾਜ ਦਈਏ? ਖੋ ਲਿਓ ਉਹਨਾਂ ਤੋਂ ਰਾਜ ਖੋ ਲਿਓ, ਚੰਗੇ ਬੰਦੇ ਅੱਗੇ ਕੱਢੋ ਤੁਸੀਂ। ਪੰਜਾਬ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਮਾਡਲ ਤਿਆਰ ਕਰੋ,
भी इस तरह का राज होना चाहिए। आप करके दिखाता जे आप करके दिखाता तो कल दूजे स्टेटा वाले भी कहे हाँ जी उही मॉडल तो ठीक है, पहला मॉडल तो फेल हो गया। राजीवाल जी की गल तो अनॉयड नज़र आ रही है कि सियासी पार्टी नहीं बननी चाहिए। देखो वो तो आप अपनी समझ है, मैं कोई किसी से थोप थोड़ा ही रहा। एक तो मैं भी चार रखे भी सारे पंजाब के बुद्धिजीवी संघर्षी सारे जे इकट्ठे हो के जे ये कम कर, क्योंकि राज तो ही सारा कुछ चलता है, राज तो ही सारा कुछ चलता है। राज बिना ना धर्म चले है, गुरु गोबिंद सिंह जी ने तो कहता है। जे आप सर छोटू राम वेखिए, जे आप कंसी राम वेखिए, राज दे विच रहे ने ते कुछ बदलाव कर पाए ने।